ਹੀਰ ਵਾਰਿਸ ਸ਼ਾਹ ਕਿੱਸਾ ਰੂਹ ਤੇ ਕਲਬੂਤ ਦਾ। ਤਿਆਰੀ ਰਾਂਝਾ ਬਤਰਫ ਬਾਲਨਾਥ। ਬੁੱਝੀ ਇਸ਼ਕ ਦੀ ਅੱਗ ਨੂੰ ਵਾਹ ਲੱਗੀ, ਸਮਾਂ ਆਇਆ ਸੂ ਸ਼ੌਕ ਜਗਾਵਣੇ ਦਾ। ਬਾਲਨਾਥ ਦੇ ਟਿੱਲੇ ਦਾ ਰਾਹ ਫੜਿਆ, ਮੱਤਾ ਜਾਗਿਆ ਕੰਨ ਪੜਵਾਵਣੇ ਦਾ। ਯਾਰ ਮਿਲੇ ਤਾਂ ਸ਼ੁਕਰ ਬਜਾ ਲਾਈਏ, ਕਿਆ ਫਾਇਦਾ ਜੀ ਤਰਸਾਵਣੇ ਦਾ। ਯਾਰੋ ਆਖਦੇ ਹੈਣ ਜੋ ਨਾਥ ਜੋਗੀ, ਵੱਲ ਜਾਣਦਾ ਪਾਰ ਲੰਘਾਵਣੇ ਦਾ। ਇੱਕ ਰੋਜ਼ ਵਿੱਚ ਪੰਧ ਕਰ ਗਿਆ ਸਾਰਾ, ਐਸਾ ਚਾਅ ਸੀ ਭੇਖ ਵਟਾਵਣੇ ਦਾ। ਨਾ ਉਮੀਦ ਹੋਇਆ ਦੁਨੀਆਦਾਰੀਆਂ ਤੂੰ, ਫਿਕਰ ਲਾਇਆ ਸੂ ਫੇਰ ਮੁੜਾਵਣੇ ਦਾ। ਪਟੇ ਵਾਲ ਮਲਾਈਆਂ ਨਾਲ ਪਾਲੇ, ਵਕਤ ਆਇਆ ਸੂ ਰਗੜ ਮੁਨਾਵਣੇ ਦਾ। ਬੁੰਦੇ ਸੋਨੇ ਦੇ ਲਾ ਕੇ ਚਾ ਚੜਿਆ, ਕੰਨ ਪਾੜ ਕੇ ਮੁੰਦਰਾਂ ਪਾਵਣੇ ਦਾ। ਜਰਮ ਕਰਮ ਤਿਆਗ ਕੇ ਥਾਪ ਬੈਠਾ, ਕਿਸੇ ਜੋਗੀ ਦੇ ਹੱਟ ਵਿਕਾਵਣੇ ਦਾ। ਮਾਰ ਜੀਵੜਾ ਦੁਨੀਆ ਦਿਆਂ ਧੰਦਿਆਂ ਤੂੰ, ਖਿਆਲ ਛੱਡਿਆ ਮੱਝੀ ਚਰਾਵਣੇ ਦਾ। ਨਾਲੇ ਅੱਖ ਦਾ ਜੇ ਕਰਮਾਤ ਹੋਵੇ, ਨਾਲੇ ਅੱਖ ਦਾ ਕੰਮ ਬਣਾਵਣੇ ਦਾ। ਕਿਸੇ ਐਸੇ ਗੁਰੂ ਦੀ ਟਹਿਲ ਕਰੀਏ, ਸਹਿਰ ਸਿੱਖੀਏ ਰਨ ਖਿਸਕਾਵਣੇ ਦਾ। ਛੱਡ ਲਜ਼ਤਾਂ ਇਸ਼ਰਤਾਂ ਮਿੱਠੀਆਂ ਨੂੰ, ਪਾਈਏ ਮਰਤਬਾ ਜ਼ੋਦ ਕਮਾਵਣੇ ਦਾ। ਵਾਰਿਸ ਸ਼ਾਹ ਮੀਆਂ ਇਨ੍ਹਾਂ ਆਸ਼ਕਾਂ ਨੂੰ, ਫਿਕਰ ਜ਼ਰਾ ਨਾ ਜਿੰਦ ਗਵਾਵਣੇ ਦਾ। ਰਾਂਝੇ ਦੀ ਸਦਾ। ਹੋਕਾ ਫਿਰੇ ਦਿੰਦਾ ਪਿੰਡਾਂ ਵਿੱਚ ਸਾਰੇ, ਆਓ ਕਿਸੇ ਫਕੀਰ ਜੇ ਹੋਵਣਾ ਜੇ। ਮੰਗ ਖਾਉਣਾ ਕੰਮ ਨਾ ਕਾਜ ਕਰਨਾ, ਨਾ ਕੁਝ ਚਾਰਨਾ ਤੇ ਨਾ ਹੀ ਚੋਵਣਾ ਜੇ। ਨਹੀਂ ਦੇਣੀ ਵਧਾਈ ਹੈ ਜਮਣੇ ਦੀ, ਕਿਸੇ ਮੋਏ ਨੂੰ ਮੂਲ ਨਾ ਰੋਵਣਾ ਜੇ। ਨਾਲੇ ਮੰਗਣਾ ਤੇ ਨਾਲੇ ਘੂਰਨਾ ਜੇ, ਖਾਣੇ ਵਾਸਤੇ ਚੱਕ ਨਾ ਜੋਵਣਾ ਜੇ। ਮਸਤ ਲਟਕਦੇ ਜੰਗਲਾਂ ਵਿੱਚ ਫਿਰਨਾ, ਅਤੇ ਗਮਾਂ ਨੂੰ ਖੂਹੇ ਡਬੋਵਣਾ ਜੇ। ਸਦਾ ਖੁਸ਼ੀ ਦੇ ਨਾਲ ਨਿਹਾਲ ਰਹਿਣਾ, ਹੰਝੂ ਡੋਲ ਕੇ ਮੁੱਖ ਨਾ ਧੋਵਣਾ ਜੇ। ਵੇਖ ਛਿੜਦੀਆਂ ਪਾਉਂਦੀਆਂ ਜਾ ਧਾਮਣ, ਭਨ ਰਾਤ ਨਾ ਜੋਗ ਨੂੰ ਜੋਵਣਾ ਜੇ। ਧਰ ਕੇ ਟੰਗ ਤੇ ਟੰਗ ਨਾ ਸੰਗ ਸੌਣਾ, ਦੁੱਖਾਂ ਨਾਲ ਨਾ ਜੀ ਵਗਾਉਣਾ ਜੇ। ਦਿਲੋਂ ਮੈਲ ਜਹਾਨ ਦੀ ਪਾਕ ਕਰਨੀ, ਤਮਾ ਹਿਰਸ ਦੇ ਨਾਲ ਨਾ ਛੋਵਣਾ ਜੇ। ਕਮਰ ਕੱਸ ਕੇ ਹਾਜ਼ਰੀ ਨਹੀਂ ਦੇਣੀ, ਹੱਥ ਬੰਨ੍ਹ ਕੇ ਨਹੀਂ ਖਲੋਵਣਾ ਜੇ। ਨਾਈਆਂ ਵਾਂਗ ਸਾਈਆਂ ਖਿਦਮਤਗਾਰ ਬਣ ਕੇ, ਮੈਦਾ ਘਿਓ ਦੇ ਵਿੱਚ ਨਾ ਗੋਵਣਾ ਜੇ। ਖੁਸ਼ੀ ਆਪਣੀ ਉੱਠਣਾ ਮੀਆਂ ਵਾਰਿਸ, ਅਤੇ ਆਪਣੀ ਨੀਂਦ ਹੀ ਸੋਵਣਾ ਜੇ। ਇਜ਼ਨ। ਜ਼ਰਾ ਕੰਨ ਪੜਵਾ ਕੇ ਸਵਾਹ ਮਲਣੀ, ਗੁਰੂ ਸਾਰੇ ਜਗਤ ਦਾ ਥੀਵਣਾ ਜੇ। ਨਾ ਧਾੜੇ ਨਾ ਕਸਬ ਰੋਜ਼ਗਾਰ ਕਰਨਾ, ਨਾ ਡੂਸ਼ਾ ਫਿਰ ਮੁਫਤ ਕਹੀਵਣਾ ਜੇ। ਹਰ ਕਿਸੇ ਥੀ ਟਹਿਲ ਕਰਵਾ ਲੈਣੀ, ਵਲੀ ਪੀਰ ਫਕੀਰ ਸਦੀਵਣਾ ਜੇ। ਮੰਗ ਖਾ ਕੇ ਜਾ ਮਸੀਤ ਵੜਨਾ, ਨਾਮ ਯਾਰ ਦਾ ਵਿਰਦ ਕਰੀਵਣਾ ਜੇ। 12-20 ਦੇ ਵਾਹਿਆਂ ਨਫਾ ਨਾਈ, ਇੱਕੋ ਵਾਹ ਕੇ ਰੱਜ ਮੁੜੀਵਣਾ ਜੇ। ਵਾਰਿਸ ਸ਼ਾਹ ਮੀਆਂ ਔੜਕ ਖਾਕ ਹੋਣਾ, ਲੱਖ ਸਾਲ ਜੇ ਜਗ ਤੇ ਜੀਵਣਾ ਜੇ। ਰਾਂਝੇ ਦਾ ਟਿੱਲੇ ਵਿੱਚ ਦਾਖਲ ਹੋਣਾ। ਬਾਲਨਾਥ ਦੇ ਜਾ ਅਸਥਾਨ ਰਾਂਝਾ, ਵੇਖੇ ਥਾਂ ਮਕਾਨ ਦੇ ਵੱਲ ਡਰਦਾ। ਰੋੜੀ ਗੁੜੇ ਦੀ ਰੱਖ ਕੇ ਟੇਕ ਮੱਥਾ, ਚਰਨ ਜੋਗੀਆਂ ਦੇ ਚੁੰਮੇ ਹੋ ਬਰਦਾ। ਇਮਾਰਤ ਟਿੱਲੇ ਦੀ ਬਣੀ ਹੈ ਬਹੁਤ ਆਲੀ, ਐਸਾ ਸ਼ਾਨ ਨਹੀਂ ਕਿਸੇ ਹੋਰ ਘਰ ਦਾ। ਸੁਥਰਾ ਸਾਫ ਸ਼ਫਾਫ ਮਕਾਨ ਆਲੀ, ਆਵੇ ਉਸ ਦੇ ਨਾ ਨਜ਼ਦੀਕ ਗਰਦਾ। ਆਸਨ ਜੋਗੀਆਂ ਦੇ ਬਣੇ ਬਹੁਤ ਸੁੰਦਰ, ਰੰਗਾ ਰੰਗ ਦਾ ਕੀਤਾ ਸੀ ਚਾ ਪਰਦਾ। ਕਈ ਸਬਜ਼ ਸਫੈਦ ਤੇ ਸੋਸਨੀ ਸਨ, ਮਲਮਾ ਫੇਰ ਚਾਂਦੀ ਤੇ ਹੋਰ ਜ਼ਰਦਾ। ਰਾਂਝਾ ਵੇਖ ਕੇ ਬਹੁਤ ਨਿਹਾਲ ਹੋਇਆ, ਹਰ ਇੱਕ ਜ਼ੋਦ ਤੇ ਜੋਤ ਦਾ ਦਮ ਭਰਦਾ। ਕਈ ਪੋਥੀਆਂ ਪੜ੍ਹਨ ਗਿਆਨ ਗੀਤਾ, ਕੋਈ ਭਾਗੋਤ ਤੇ ਭਾ ਤੇ ਹੱਥ ਧਰਦਾ।
ਸਭਾ ਜ਼ਿਕਰ ਤੇ ਸ਼ੁਗਲ ਤੇ ਫਿਕਰ ਅੰਦਰ, ਹਰ ਇੱਕ ਨਾਮ ਜਪਦਾ ਸ਼ਕਤੀਮਾਨ ਹਰ ਦਾ। ਵਾਰਿਸ ਸ਼ਾਹ ਵੀ ਫਕਰ ਦੇ ਨਾਮ ਉੱਤੋਂ ਜੀਉ ਜਾਨ ਸਦਕੜੇ ਚਾ ਕਰਦਾ।